Welcome to Sunday Off-Road Drive hosted by Saak 4x4 Offroadies. ਇਹ ਡਰਾਈਵਸ ਹਰ ਮਹੀਨੇ ਸੈਕਿੰਡ ਤੇ ਲਾਸਟ ਸੰਡੇ ਨੂੰ ਕੰਡਕਟ ਹੁੰਦੀ ਹੈ। ਇਹਦੇ ਬਾਰੇ ਹੋਰ ਜਾਣਕਾਰੀ ਲਈ ਤੁਸੀਂ ਇੰਸਟਾਗ੍ਰਾਮ ਤੇ ਸਾਕ ਆਟੋਜ਼ ਨੂੰ ਫੋਲੋ ਕਰ ਸਕਦੇ ਹੋ। ਹਾਂਜੀ, ਇੱਥੋਂ ਟਰੈਕ ਸ਼ੁਰੂ ਹੁੰਦਾ ਤੇ ਇਹਦੀ ਲੋਕੇਸ਼ਨ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੇਗੀ। ਜਿੱਥੋਂ ਸ਼ੁਰੂ ਹੁੰਦਾ ਉੱਥੋਂ ਸ਼ਿਵ ਮੰਦਿਰ ਦਾ ਬੋਰਡ ਲੱਗਿਆ ਹੋਇਆ ਲੈਫਟ ਸਾਈਡ ਤੇ ਕੱਚੇ 'ਚ 3 ਰਸਤੇ ਨਿਕਲਦੇ ਆ। ਇੱਕ ਮੰਦਿਰ ਦੇ ਰਾਈਟ ਸਾਈਡ ਤੋਂ ਨਿਕਲ ਜਾਂਦਾ ਹੈ, ਇੱਕ ਮੰਦਿਰ ਨੂੰ ਜਾਂਦਾ ਤੇ ਇੱਕ ਮੰਦਿਰ ਦੇ ਲੈਫਟ ਸਾਈਡ ਤੋਂ। ਤਾਂ ਇਹ ਲੈਫਟ ਸਾਈਡ ਵਾਲਾ ਟਰੈਕ ਲੈਣਾ ਤੇ ਅੱਗੇ ਦੇਖੋ ਜੀ। ਇਹ ਪੂਰਾ ਰੇਤ ਦਾ ਟਰੈਕ ਹੈ ਜੀ ਤੇ ਵਿੱਚ ਚਿੱਕੜ ਆਉਂਦਾ ਹੈ। ਸੋ 2 ਵੀਲ ਡਰਾਈਵ ਤੇ ਹੋ ਸਕਦਾ ਵੀ ਸਕਿਡ ਕਰੇ ਤਾਂ 4 ਹਾਈ ਤੇ ਸਹੀ ਨਿਕਲ ਜਾਂਦੀ। ਇਹ ਲੋਕੇਸ਼ਨ ਚੰਡੀ ਮੰਦਿਰ ਦੇ ਨੇੜੇ ਪੈਂਦੀ ਹੈ। ਜਦੋਂ ਅਸੀਂ ਚੰਡੀਗੜ੍ਹ ਤੋਂ ਪੰਚਕੂਲਾ ਵੱਲ ਨੂੰ ਨਿਕਲ ਕੇ ਹਿਮਾਲਯਨ ਐਕਸਪ੍ਰੈਸਵੇ ਦਾ ਟੋਲ ਕ੍ਰਾਸ ਕਰਦੇ ਹਾਂ ਤੇ ਨਾਲ ਹੀ ਰਾਈਟ ਲੈ ਕੇ ਉਸ ਰੋਡ ਦੀ ਲੋਕੇਸ਼ਨ ਹੈ। ਮੇਰੇ ਅੱਗੇ ਟਰੈਕਟਰ ਇਸ ਕਰਕੇ ਜਾ ਰਿਹਾ ਕਿਉਂਕਿ ਮੈਂ ਲੇਟ ਹੋ ਗਿਆ ਸੀ ਤੇ ਸਾਰੇ ਆਲਰੇਡੀ ਪਹੁੰਚੇ ਹੋਏ ਆ, ਤਾਂ ਮੈਂ ਬਸ ਲੋਕੇਸ਼ਨ ਤੇ ਪਹੁੰਚ ਰਿਹਾ। ਇਹ ਲੋਕੇਸ਼ਨ ਹੈ ਜੀ। ਚਲੋ ਜੀ ਸਟਾਰਟ ਕਰਦੇ ਹਾਂ। ਜਿੱਦਾਂ ਲਾਸਟ ਟਾਈਮ ਇਹਨਾਂ ਨੇ ਡੈਡੀਕੇਟਡ ਕੀਤਾ ਸੀ ਨਾ ਸਾਕ ਭਾਜੀ, ਉਹ ਤਾਂ ਤੁਸੀਂ ਵੀ ਕਰ ਦਿਓ। ਮੈਨੂੰ ਡੈਡੀਕੇਟ ਕਰੋ यार, ਮੈਨੂੰ ਡੈਡੀਕੇਟ ਕਰੋ। चलिए अमर भाई आ जाओ। अर्ज किया है आपकी खूबसूरती की क्या मिसाल दूं ऐ हुरे जन्नत। कोई दे नहीं सकता। चलो आगे बोलो। खूबसूरती की क्या मिसाल दूं ऐ हुरे जन्नत। वाह, खुदा ने बड़ी शिद्दत से तुम्हें बनाया होगा। मैं दावा करता हूँ आज इस महफिल में मलिका हुसन आपके जैसा इस दुनिया में ना कोई आया है ना कोई आया हो। क्या बात है।
डॉक्टर साहब उनदा ही फौजियन थी, मतलब अपने देश थी, हमसे बढ़कर हम उन्होंने किसी ने कहा ना जी भी तुसी फौजियन की जिंदगी है, फौजियन की जिंदगी है, तुसी इंजॉय करते हो ना, तो किसी ना फौजी ने जवाब दिया, हमसे बढ़कर कौन कर सकता है जिंदगी से प्यार, मरने पे आ जाएं तो मर जाते हैं हम, मर कर भी हम दफन रह नहीं सकते, लाल व गुल बनकर वीराने पे छा जाते हैं हम, जाग उठते हैं तो सूली पे भी नींद नहीं आती, वक्त पड़ जाए तो अंगारों पे भी सो जाते हैं हम। क्या बात है याद तो रहे ਹੁੰਦੇ ਸਾਡੇ ਵਰਗ ਨੂੰ ਇੱਕ ਮੈਨੂੰ ਲਾਈਨ ਨਹੀਂ ਯਾਦ ਆਉਂਦੀ मैं दिमाग सोच रही कि ये वाला वर्ड कितना याद करना है, ये वाला पैच कितना याद करना है, अगली कितना याद करनी है। ਹਾਂਜੀ, ਕਿਉਂਕਿ ਮੈਂ ਲੇਟ ਆਇਆ ਸੀ ਤੇ ਮੈਂ ਟਰੈਕ ਨਹੀਂ ਦੇਖਿਆ ਤਾਂ ਮੈਂ ਦੇਖਣ ਨਿਕਲ ਰਿਹਾ ਅੱਗੇ। ਇਸ ਟਰੈਕ 'ਤੇ ਪੱਥਰ ਕਾਫੀ ਨੇ ਅਤੇ ਵੱਡੇ ਨੇ ਕਾਫੀ, ਅਤੇ ਓਬਵੀਅਸਲੀ ਵਿੰਡ ਸਕਰੀਨ ਤੋਂ ਬਾਹਰ ਤਾਂ ਬੋਨਟ ਹੀ ਦਿਸਦਾ, ਸੋ ਥੋੜ੍ਹਾ ਜਿਹਾ ਦੂਰ ਤੱਕ ਦੇਖ ਕੇ ਰੱਖਣਾ ਪੈਂਦਾ ਅਤੇ ਥੋੜ੍ਹਾ ਐਕਸਟਰਾ ਧਿਆਨ ਨਾਲ ਚੱਲਣਾ ਪੈਂਦਾ ਇਸ ਟਰੈਕ 'ਤੇ। ਤੇ ਪੂਰਾ ਟਰੈਕ 4 ਹਾਈ 'ਤੇ ਹੋ ਜਾਂਦਾ, ਫਸਟ ਸੈਕਿੰਡ ਗੇਅਰ, ਬਸ ਇਸ ਤੋਂ ਅੱਗੇ ਲੋੜ ਨਹੀਂ ਪੈਂਦੀ।
ਆਹ ਦੇਖੋ ਜੀ ਲੈਫਟ ਸਾਈਡ ਤੇ ਜੈਨੀ ਟੇਕ ਆਫ ਕਰਦੀ ਹੋਈ। ਇੱਥੇ ਸਾਰੇ ਇੱਕ ਵਾਰੀ ਹੋਲੀ ਫੀਲਸ ਲੈ ਰਹੇ ਪਾਣੀ ਨਾਲ।
ਇੱਥੇ ਥੋੜ੍ਹਾ ਹੋਲੀ ਦਾ ਮਾਹੌਲ ਬਣਾਇਆ ਹੈ, ਕਿਉਂਕਿ ਅਗਲੇ ਦਿਨ ਹੋਲੀ ਸੀ ਅਤੇ ਕੁਛ ਤਾਂ ਕਰਨਾ ਹੁੰਦਾ ਸੋ ਹੁਣ ਅੱਗੇ ਵਾਪਸੀ ਦਾ ਰਸਤਾ ਜੀ।
ਇੱਥੇ ਟਰੈਕ ਖਤਮ ਹੁੰਦਾ ਜੀ। ਥੈਂਕ ਯੂ ਫॉर ਵਾਚਿੰਗ।